ਅਸੀਂ ਥਾਈਲੈਂਡ ਦੇ ਬੈਂਕਾਕ DMK ਏਅਰਪੋਰਟ 'ਤੇ ਖੜ੍ਹੇ ਹਾਂ। ਮਤਲਬ ਕਿ ਇਮੀਗ੍ਰੇਸ਼ਨ ਸਾਡੀ ਕਲੀਅਰ ਹੋ ਗਈ, ਕੋਈ ਜ਼ਿਆਦਾ ਇੰਨਾ ਬਹੁਤ ਹੀ ਜ਼ਿਆਦਾ ਈਜ਼ੀ, ਕੋਈ ਜ਼ਿਆਦਾ ਐਵੇਂ ਕਹੀ ਜਾਂਦੇ ਵਿੱਚ ਕਿ ਬਾਹਲਾ ਉਹ ਹੋਊਗਾ ਕਿ ਇੰਨੀ ਸਟ੍ਰਿਕਟ ਆ, ਕੋਈ ਸਟ੍ਰਿਕਟ ਨਹੀਂ, ਬਹੁਤ ਈਜ਼ੀ ਤਰੀਕੇ ਨਾਲ ਹੋ ਗਈ। ਹੁਣ ਅਸੀਂ ਸਾਡੀ ਫਲੈਟ ਆ 6-5 ਦੇ, ਅਸੀਂ ਚੱਲਣ ਲੱਗੇ ਹਾਂ ਬਸ, ਅਤੇ ਜਾ ਰਹੇ ਹਾਂ ਅਤੇ ਤੁਹਾਨੂੰ ਬਾਕੀ ਦੱਸਦੇ ਰਹਾਂਗੇ ਅਸੀਂ ਕਿ ਕਿੱਦਾਂ, ਮਤਲਬ ਕਿ ਤੁਸੀਂ ਵੀ ਆ ਸਕਦੇ ਹੋ, ਤੁਸੀਂ ਵੀ ਕਿੱਦਾਂ ਆਪਦਾ ਪਲੈਨ ਟ੍ਰਿਪ ਕਰ ਸਕਦੇ ਹੋ। ਬਹੁਤ ਹੀ ਸੌਖਾ ਕੰਮ, ਹੁਣ ਤਾਂ ਮਲੇਸ਼ੀਆ ਨੇ ਵੀਜ਼ਾ ਫ੍ਰੀ ਕੀਤਾ ਹੋਇਆ। ਲੋਕ ਜੀ ਤੁਸੀਂ ਦੇਖ ਸਕਦੇ ਹੋ ਮੋਰਨਿੰਗ ਟਾਈਮ ਆ, ਬਹੁਤ ਹੀ ਵਧੀਆ ਵਿਊ ਆ, ਬਹੁਤ ਹੀ ਜ਼ਿਆਦਾ। ਇਹ ਆ ਮਲੇਸ਼ੀਆ ਦੀਆਂ ਬਿਲਡਿੰਗਾਂ, ਬਹੁਤ ਹੀ ਸੋਹਣਾ ਦੇਸ਼ ਲੱਗ ਰਿਹਾ ਮੈਨੂੰ। ਬਾਕੀ ਅੱਜ ਫਸਟ ਦਿਨ ਆ ਸਾਡਾ ਇੱਥੇ ਮੋਰਨਿੰਗ ਦਾ, ਬਾਕੀ ਜਾ ਕੇ ਪਤਾ ਲੱਗੂ। ਹਾਂਜੀ ਹਾਂਜੀ ਹਾਂਜੀ, ਲਓ ਜੀ ਆਪਾਂ ਮਲੇਸ਼ੀਆ ਦੇ ਹੋਟਲ ਵਿੱਚ ਫਾਈਨਲੀ ਪਹੁੰਚ ਚੁੱਕੇ ਹਾਂ। ਰਾਤ ਪਹੁੰਚ ਗਏ ਸੀ ਪਰ ਵੀਡੀਓ ਬਣਾਉਣ ਦਾ ਸਮਾਂ ਸਾਡੇ ਕੋਲ ਮੋਰਨਿੰਗ ਸੀ, ਅਤੇ ਕੀ ਕਰੀਏ ਰਾਤ ਬਹੁਤ ਥੱਕ ਚੁੱਕੇ ਸੀ ਅਸੀਂ। ਅਤੇ ਤੁਹਾਨੂੰ ਦਿਖਾ ਦਿੰਦੇ ਹਾਂ ਆਪਣਾ ਰੂਮ, ਰੂਮ ਬਹੁਤ ਵਧੀਆ ਪਰ ਥੋੜ੍ਹਾ ਜਿਹਾ ਅਸੀਂ ਹੁਣ ਥੋੜ੍ਹਾ ਜਿਹਾ ਨਹਾ ਨਹੂ ਰਹੇ ਸੀ ਤਾਂ ਕਰਕੇ ਥੋੜ੍ਹਾ ਜਿਹਾ ਖਲਾਰਾ ਮਚਿਆ ਪਿਆ ਹੈਗਾ, ਅਤੇ ਕੋਈ ਗੱਲ ਨਹੀਂ, ਇਹਨੂੰ ਸੈੱਟ ਕਰਕੇ ਰੱਖਦੇ ਹਾਂ। ਬਹੁਤ ਹੀ ਘੈਂਟ ਰੂਮ ਆ, ਆਹ ਸਾਡਾ ਮੇਨ ਡੋਰ ਆ ਅਤੇ ਆਹ ਸ਼ੀਸ਼ਾ ਇੱਥੇ, ਅਤੇ ਆਹ ਵੈਸੇ ਜੁਆਇੰਟ ਰੂਮ ਆ ਕਿ ਜੇ ਪਰਸਨ ਵੱਧ ਹੋਣ ਤਾਂ ਉਹ ਜੁਆਇੰਟ ਕਰ ਸਕਦਾ ਹੈਗਾ। ਅਤੇ ਤੁਹਾਨੂੰ ਵਿਊ ਦਿਖਾਉਂਦੇ ਹਾਂ ਬਾਹਰੋਂ, ਆਹ ਸ਼ੀਸ਼ੇ ਦੀ ਦੇਖੋ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਬਾਕੀ ਤੁਹਾਨੂੰ ਬਾਹਰ ਦਾ ਵਿਊ ਅੱਜ ਸਾਰਾ ਦਿਖਾਵਾਂਗੇ ਮਲੇਸ਼ੀਆ ਦਾ। ਅਤੇ ਇਹ ਆ ਮਲੇਸ਼ੀਆ ਦਾ ਹੋਟਲ, ਥਾਈਲੈਂਡ ਦਾ ਤੁਸੀਂ ਦੇਖ ਹੀ ਚੁੱਕੇ ਹੋ ਪਹਿਲਾਂ, ਅਤੇ ਇਹ ਆ ਮਲੇਸ਼ੀਆ ਦਾ। ਅਤੇ ਹੁਣ ਮੈਂ ਤੁਹਾਨੂੰ ਫਰੰਟ ਕਰਕੇ ਵੀ ਦਿਖਾ ਦਿੰਦਾ ਹੈਗਾ ਆਪਣੇ ਆਪ ਨੂੰ ਵੀ। ਲਓ ਜੀ ਆ ਗਏ ਆਪਾਂ, ਕਰ ਲਏ ਦਰਸ਼ਨ ਆਪਣੇ, ਬਹੁਤ ਵਧੀਆ ਬਹੁਤ ਵਧੀਆ। ਆਹ ਦੇਖੋ ਬਹੁਤ ਹੀ ਵਧੀਆ ਕੁਰਸੀ ਆ ਇੱਥੇ, ਬਹੁਤ ਹੀ ਵਧੀਆ। ਇੱਥੇ ਵੈਸੇ ਜਿਹੜਾ ਬੰਦਾ ਕੋਈ ਬਿਜ਼ਨਸ ਆਉਂਦਾ ਹੈਗਾ ਨਾ, ਕਰਦਾ ਹੈਗਾ, ਉਹਨੇ ਆਪਣਾ ਵਰਕਰ ਕਰਨਾ ਹੁੰਦਾ, ਵਰਕ ਤਾਂ ਇੱਥੇ ਲਾਈਟ ਲੱਗਦੀ ਹੈ, ਇੱਕ ਬੱਲਬ ਲੱਗਦਾ, ਅਤੇ ਉਹ ਆਪਣਾ ਵਰਕ ਕਰ ਸਕਦਾ ਇੱਥੇ ਜਦੋਂ ਮਰਜ਼ੀ। ਅਤੇ ਬਹੁਤ ਹੀ ਵਧੀਆ ਘੈਂਟ ਰੂਮ ਆ, ਤੁਸੀਂ ਵੇਖ ਸਕਦੇ ਹੋ ਪਿੱਛੇ। ਅਤੇ ਇੱਕ ਮਿੰਟ ਆਪਾਂ ਮਾੜਾ ਜਿਹਾ ਉੱਚਾ ਕਰ ਲਈਏ ਕੈਮਰੇ 'ਚ, ਆਪਾਂ ਮੂੰਹ ਨਹੀਂ ਦਿਖ ਰਿਹਾ ਆਪਣਾ, ਫਿਰ ਅੱਧਾ ਆ ਰਿਹਾ। ਅਤੇ ਓਹੋ ਕੀ ਗੱਲ ਹੋ ਗਈ, ਹਾਂ ਹੁਣ ਠੀਕ ਹੈ, ਹੁਣ ਠੀਕ ਹੋ। ਅਤੇ ਬਾਕੀ ਮੈਂ ਕਹਿੰਦਾ ਤੁਸੀਂ ਵੀ ਵਿਜ਼ਿਟ ਕਰੋ ਇੱਕ ਵਾਰੀ ਜ਼ਰੂਰ, ਪਹਿਲਾਂ ਥਾਈਲੈਂਡ ਆਓ। ਆਹ ਦਸੰਬਰ ਦਾ ਮਹੀਨਾ ਹੀ ਆ ਤੁਹਾਡੇ ਕੋਲ, ਹੁਣ ਮਲੇਸ਼ੀਆ ਨੇ ਫ੍ਰੀ ਐਂਟਰੀ ਕੀਤੀ ਹੋਈ ਹੈ। ਨਹੀਂ ਇਮੀਗ੍ਰੇਸ਼ਨ ਵੈਸੇ ਬਹੁਤ ਸਖਤ ਆ, ਥੋੜ੍ਹੀ ਸਖਤ ਵੀ ਕਹਿ ਸਕਦੇ, ਇੰਡੀਆ ਵਾਲੀ ਨੋਰਮਲ ਹੀ ਆ। ਅਤੇ ਜੇ ਆਪਾਂ ਅਦਰ ਕੰਟਰੀ ਦੀ ਗੱਲ ਕਰਦੇ ਹਾਂ ਤਾਂ ਥੋੜ੍ਹੀ ਈਜ਼ੀ ਆ, ਬਹੁਤ ਹੀ ਟਫ ਆ, ਤਾਂ ਆਪਣੀ ਇੰਡੀਆ ਵਾਲੀ ਥੋੜ੍ਹੀ ਈਜ਼ੀ ਲੱਗੀ ਸਾਨੂੰ, ਪਰ ਸਾਨੂੰ ਵੇਟ ਬਹੁਤ ਕਰਨੀ ਪਈ ਉੱਥੇ ਇਮੀਗ੍ਰੇਸ਼ਨ 'ਤੇ, ਪਰ ਕਲੀਅਰ ਹੋ ਗਈ, ਕੋਈ ਜ਼ਿਆਦਾ ਕੁਐਸਚਨ ਨਹੀਂ ਪੁੱਛਦੇ ਹੈਗੇ। ਨੋਰਮਲ ਜੇ ਕੁਐਸਚਨ ਪੁੱਛਦੇ ਕਿ ਤੁਸੀਂ ਕਿਉਂ ਆਏ ਹੋ, ਕਿੰਨੇ ਦਿਨ ਤੁਸੀਂ ਸਟੇਅ ਕਰਨਾ, ਕਿਹੜੇ ਹੋਟਲ 'ਚ ਤੁਸੀਂ ਸਟੇਅ ਕਰਨੀ ਆ। ਅਤੇ ਹੁਣ ਤੁਹਾਨੂੰ ਅਸੀਂ ਬਾਹਰ ਦਾ ਵਿਊ ਦਿਖਾਵਾਂਗੇ ਅੱਜ, ਤੁਸੀਂ ਅੱਜ ਬਾਹਰ ਦਾ ਵਿਊ ਦੇਖੋਗੇ ਮਲੇਸ਼ੀਆ ਦਾ ਕਿੱਦਾਂ ਦਾ। ਅਤੇ ਥੋੜ੍ਹਾ ਜਿਹਾ ਥਾਈਲੈਂਡ ਤੋਂ ਮਲੇਸ਼ੀਆ ਥੋੜ੍ਹਾ ਜਿਹਾ ਜ਼ਿਆਦਾ ਘੈਂਟ ਲੱਗ ਰਿਹਾ ਸਾਨੂੰ ਮਾਹੌਲ, ਮਾਹੌਲ ਤਾਂ ਥਾਈਲੈਂਡ ਬਹੁਤ ਘੈਂਟ ਸੀ ਪਰ ਊਂ ਸਾਫ਼ ਸਫਾਈ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਮਲੇਸ਼ੀਆ ਜ਼ਿਆਦਾ ਬੈਟਰ ਆ। ਬਾਕੀ ਤੁਹਾਨੂੰ ਬਾਹਰ ਦੱਸ ਦਿੰਦੇ ਜਾ ਕੇ ਸਾਰਾ ਕੁਛ ਅੱਜ। ਹਾਂਜੀ ਹੁਣ ਆਪਾਂ ਚੱਲ ਪਏ ਹਾਂ, ਬਾਹਰ ਦਾ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ। ਹੁਣ ਆਪਾਂ ਚੱਲ ਪਏ ਹਾਂ KL ਟਾਵਰ ਦਿਖਾਉਣ ਮਲੇਸ਼ੀਆ ਦਾ, ਅਤੇ ਤੁਸੀਂ ਦੇਖ ਵੀ ਸਕਦੇ ਹੋ। ਅਤੇ ਅਸੀਂ ਜਾ ਰਹੇ ਹਾਂ, ਗਰਮੀ ਬਹੁਤ ਜ਼ਿਆਦਾ ਇੱਥੇ, ਆਪਣੇ ਨਾਲੋਂ ਬਹੁਤ ਜ਼ਿਆਦਾ ਗਰਮੀ ਆ। ਅਤੇ ਤੁਹਾਨੂੰ ਅੰਦਰ ਵੀ ਜਾ ਕੇ ਦਿਖਾਵਾਂਗੇ, ਮਾਹੌਲ ਬਹੁਤ ਵਧੀਆ,
ਸਾਫ ਸਫਾਈ ਵਾਲੇ ਪਾਸੇ ਬਹੁਤ ਵਧੀਆ ਏ। ਚੱਲ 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 ਹੈ ਆਉਣੀ ਆ। ਚਲੋ ਜੀ ਚਲੋ, ਅਤੇ ਹੁਣ ਅਸੀਂ ਚੜ੍ਹਨ ਜਾ ਰਹੇ ਹਾਂ ਪੌੜੀਆਂ ਕੇਲ ਟਾਵਰ ਦੇ ਵਿੱਚ। ਲਓ ਮੇਰੀ ਵੀ ਸ਼ਕਲ ਦੇਖ ਲਓ, ਕਿਉਂਕਿ ਤੁਸੀਂ ਕਹੋਗੇ ਪਤਾ ਨਹੀਂ ਕਿੱਥੇ ਰਹਿ ਗਿਆ। ਬਹੁਤ ਜ਼ਿਆਦਾ ਗਰਮੀ ਆ ਬਾਈ ਇੱਥੇ ਆਪਣੇ ਨਾਲੋਂ। ਵੈਸੇ ਮੌਸਮ ਤਾਂ ਬੱਦਲ ਵਾਲਾ, ਬਾਰਿਸ਼ ਹੋਏ ਬਾਰਿਸ਼ ਵੀ ਆ ਸਕਦੀ ਹੈ, ਬਟ ਗਰਮੀ ਹੈਗੀ ਹੈ, ਗਰਮੀ ਪੈਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਗਾ। ਅਤੇ ਮਾਹੌਲ ਬਹੁਤ ਵਧੀਆ, ਵੇਖੋ ਅੱਗੇ ਬਣਦਾ ਕੀ ਹੈ ਮਾਹੌਲ, ਬਹੁਤ ਵਧੀਆ ਮਾਹੌਲ ਬਣੂਗਾ। ਥੱਕ ਕੇ ਆਉਂਦੇ ਆਉਂਦੇ ਬਹੁਤ ਚੜ੍ਹਾਈ ਆ, ਨੈਣਾ ਦੇਵੀ ਜੀ ਦੀ ਚੜ੍ਹਾਈ ਹੋ ਗਈ ਇਹਦਾ, ਮੇਰੇ ਨਾਲ ਦੱਸੀ ਜਾਂਦਾ। ਚੱਲ ਚੱਲ ਅਜੇ ਤਾਂ ਫਰੀ ਕੁਛ ਨਹੀਂ ਆਪਾਂ। ਲਓ ਜੀ ਅਸੀਂ ਉੱਥੇ ਜਾਣਾ, ਹਜੇ ਬਹੁਤ ਉੱਪਰ ਜਾਣਾ, ਉੱਥੇ ਜਾ ਰਹੇ ਹਾਂ। ਅੱਗੇ ਵਾਲਾ ਤਾਂ ਮੇਰੇ ਨਾਲ ਸਪੀਡਾਂ ਖਿੱਚੀ ਜਾਂਦਾ ਹੋ ਜਾਂਦਾ। ਲਓ ਹੁਣ ਤੁਸੀਂ ਦੇਖੋ ਵਿਊ ਮਲੇਸ਼ੀਆ ਦਾ ਕੇਰਲ ਟਾਵਰ ਤੋਂ। ਅਸੀਂ ਆ ਚੁੱਕੇ ਹਾਂ ਕੇਰਲ ਟਾਵਰ, ਅਤੇ ਬਹੁਤ ਹੀ ਵਧੀਆ ਵਿਊ ਆ, ਬਹੁਤ ਹੀ ਜ਼ਿਆਦਾ ਜ਼ਬਰਦਸਤ ਦੇਖ ਸਕਦੇ ਹੋ। ਬਿਲਡਿੰਗਾਂ ਹੀ ਬਿਲਡਿੰਗਾਂ, ਅਤੇ ਹੁਣ ਆਪਾਂ ਅੱਜ ਦਾ ਦਿਨ ਘੁੰਮਣ ਦੀ ਆ ਆਪਾਂ ਸਾਰਾ ਦਿਨ। ਹਜੇ ਉੱਚੀ ਤਾਂ ਜਾਣਾ ਅਸੀਂ, ਬਹੁਤ ਉੱਚੀ ਦਾ ਜਾਣਾ, ਹਜੇ ਤਾਂ ਨੀਚੀ ਹਾਂ। ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ। ਮੈਂ ਕਹਿੰਦਾ ਯਾਰ ਜ਼ਿੰਦਗੀ ਜਿਹੜਾ ਬੰਦਾ ਘੁੰਮੇ ਨਹੀਂ ਉਹਦੀ ਜ਼ਿੰਦਗੀ ਕੀ ਆ। ਜ਼ਰੂਰ ਤੁਸੀਂ ਘੁੰਮੋ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ ਗਾ। ਇੱਕ ਵਾਰੀ ਤੁਸੀਂ ਇੱਥੇ ਵਿਜਿਟ ਕਰ ਲਓ ਵਧੀਆ, ਇਸ ਤੋਂ ਬਾਅਦ ਵੱਡੀ ਕੰਟਰੀ ਵਿਜਿਟ ਕਰ ਲਓ, ਉੱਥੋਂ ਆਪਦਾ ਕਮਾਓ ਐਸ਼ ਕਰੋ, ਫਿਰ ਆਪਦਾ ਘੁੰਮੋ ਜਿੱਥੇ ਮਰਜ਼ੀ ਜਾਓ। ਹਾਂਜੀ ਹੁਣ ਆਪਾਂ ਖੜ੍ਹੇ ਹਾਂ ਜਮਾਂ ਉੱਪਰ, ਉੱਪਰ ਨਹੀਂ ਹਜੇ ਗਏ, ਅਜੇ ਤਾਂ ਮੀਡੀਅਮ 'ਚ ਆਊਂ ਅਤੇ ਬਸ ਉੱਪਰ ਵੀ ਜਾਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਮਾਹੌਲ, ਮਗਰ ਵੇਖ ਸਕਦੇ ਹੋ ਸਾਡੇ ਬਹੁਤ ਵਧੀਆ ਮਾਹੌਲ ਬਣ ਰਿਹਾ ਗਾ। ਗਰਮੀ ਬੜੀ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਹੈ ਯਾਰ, ਪੁੱਛੋ ਨਾ। ਬਸ ਥੱਕ ਜੇ ਗਏ ਸਮਝ ਲਓ, ਪਹਿਲਾਂ ਥਾਈਲੈਂਡ 3 ਦਿਨ ਲਾਏ, ਮਲੇਸ਼ੀਆ ਆਉਂਦੇ ਆਉਂਦੇ ਥੱਕ ਗਏ। ਤੁਹਾਨੂੰ ਪਤਾ ਹੀ ਆ ਸਫ਼ਰ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਨਾ। ਅਤੇ ਬਾਕੀ ਤੁਸੀਂ ਠੀਕ ਹੋ, ਵਿਊ ਤੁਹਾਨੂੰ ਦਿਖਾਈ ਜਾਂਦੇ ਹਾਂ, ਬਹੁਤ ਹੀ ਵਧੀਆ, ਬਹੁਤ ਹੀ ਜ਼ਿਆਦਾ ਯਾਰ ਨੈਕਸਟ ਲੈਵਲ ਆ ਬਈ, ਨੈਕਸਟ ਲੈਵਲ। ਆਪਣੇ ਤਾਂ ਕੁਛ ਵੀ ਨਹੀਂ ਜੇ ਇੰਡੀਆ 'ਚ ਦੇਖਿਆ ਜਾਵੇ। ਠੀਕ ਆ ਆਪਣੇ ਇੰਡੀਆ ਨੇ ਊਂ ਬਹੁਤ ਤਰੱਕੀ ਕੀਤੀ ਆ, ਪਰ ਥੋੜ੍ਹਾ ਜਿਹਾ ਆਪਣਾ ਸੜਕੀ ਮਾਰਗ ਵੱਲੋਂ ਬਹੁਤ ਥੋੜ੍ਹਾ ਜਿਹਾ ਹਜੇ ਪਿੱਛੇ ਆ। ਸੜਕੀ ਮਾਰਗ ਜ਼ਰੂਰ ਵਧੀਆ ਹੋਣਾ ਚਾਹੀਦਾ ਆਪਣੇ ਇੰਡੀਆ ਦਾ, ਮਾੜਾ ਨਹੀਂ ਕਹਿ ਰਿਹਾ ਆਪਾਂ ਆਪਣੇ ਦੇਸ਼ ਨੂੰ, ਪਰ ਸੜਕੀ ਮਾਰਗ ਦਾ ਥੋੜ੍ਹਾ ਜ਼ਿਆਦਾ ਬੈਟਰ ਹੋਣਾ ਚਾਹੀਦਾ। ਉਹ ਦੇਖੋ ਕਿੰਨੀ ਬਿਲਡਿੰਗ ਉੱਚੀ ਆ, ਸਭ ਤੋਂ ਹਾਈਸਟ ਆ, ਪਰ ਉਹਦਾ ਨਾਮ ਨਹੀਂ ਪਤਾ ਸਾਨੂੰ, ਨਾਮ ਨਹੀਂ ਉਹਦਾ ਜ਼ਿਆਦਾ ਸਾਨੂੰ ਪਤਾ ਕਿਉਂਕਿ ਆਪਾਂ ਇੰਨਾ ਸਰਚ ਨਹੀਂ ਕੀਤਾ ਹਜੇ, ਅਤੇ ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ। ਹਾਂਜੀ ਠੀਕ ਹੋ ਸਾਰੇ, ਮਲੇਸ਼ੀਆ ਦੇ ਵਿੱਚ ਕਰਦੇ ਹਾਂ ਤੁਹਾਨੂੰ ਪਤਾ ਹੀ ਆ। ਇਹ ਆ ਮੇਨ ਹਾਈਵੇ, ਜਿਵੇਂ ਆਪਣਾ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਹਾਈਵੇ ਹੈ ਨਾ, ਮੇਨ ਹਾਈਵੇ ਆ ਇਹਨਾਂ ਦਾ ਹੱਬ। ਅਤੇ ਅੱਜ ਅਸੀਂ ਜਾ ਰਹੇ ਸੀ ਆਪਣੇ ਪਿੰਡ ਵਾਲੇ ਕੋਲ ਮਿਲਣ, ਉਹ ਇੱਥੇ ਵਰਕ ਪਰਮਿਟ 'ਤੇ ਆ, ਕੰਮ ਕਰਦਾ ਪਿਆ ਹੈਗਾ, ਉਹਦੇ ਕੋਲ ਅਸੀਂ ਮਿਲਣ ਜਾ ਰਹੇ ਸੀ ਅੱਜ। ਥੋੜ੍ਹੀ ਜਿਹੀ ਦੂਰ ਹੀ ਜਾਈਏਗਾ, ਚਲੋ ਪੈਦਲ ਹੀ ਯਾਤਰਾ ਕਰਦੇ, ਨਾਲੇ ਦੇਖ ਲਾਂਗੇ ਮਾਹੌਲ ਕੀ ਆ। ਅਤੇ ਆਹ ਦੇਖੋ ਤੁਹਾਨੂੰ ਮੈਂ ਹੁਣ ਦਿਖਾਉਂਦਾ ਗਲੀ,
ਇਹਨਾਂ ਦੇ ਨਾ ਤੁਰਨ ਦੀ ਜਗ੍ਹਾ ਬਹੁਤ ਵਧੀਆ, ਉਹ ਦੇਖੋ ਪਰਲੇ ਪਾਸੇ ਗੱਡੀਆਂ ਚੱਲੀ ਜਾਂਦੀਆਂ ਨੇ ਅਤੇ ਇੱਧਰ ਬੰਦਾ ਆਰਾਮ ਨਾਲ ਤੁਰ ਕੇ ਜਾ ਸਕਦਾ, ਛਾਵੇਂ ਛਾਵੇਂ ਅਤੇ ਕੋਈ ਮੀਂਹ ਆਵੇ ਹਨੇਰੀ ਆਵੇ ਤਾਂ ਕੋਈ ਦਿੱਕਤ ਨਹੀਂ, ਬੰਦੇ ਨੂੰ ਆਰਾਮ ਨਾਲ ਜਾ ਸਕਦਾ। ਆ ਜਾ ਆ ਜਾ ਹੱਸ ਕਰ, ਮੇਰੇ ਨਾਂ ਦਾ ਵਿਊ ਹੀ ਲਈ ਜਾਂਦਾ ਗਾ, ਕਹਿੰਦਾ ਐਂ ਵੀ ਆ ਫਾਇਦਾ ਵੀ ਹੋਵੇ ਕੁਛ। ਅਤੇ ਇੱਧਰ ਦੇਖੋ ਲਓ ਜੀ, ਫਿਰ ਅਸੀਂ ਮਲੇਸ਼ੀਆ ਫਿਰ ਰਹੇ ਸੀਗੇ ਅਤੇ ਇੱਥੇ ਆਪਣੇ ਹੈਗੇ ਇੰਡੀਅਨ ਭਰਾ, ਅਤੇ ਦੇਖੋ ਸਾਹਮਣੇ ਬਾਈ ਡਰਾਈਵਿੰਗ ਕਰ ਰਿਹਾ ਗਾ ਅਤੇ ਇੱਧਰ ਬਾਈ ਕੀ ਨਾਮ ਆ ਬਾਈ ਦਾ? ਰਮਨ। ਰਮਨ ਯਾਰ ਸ਼ਕਲ ਵੀ ਦਿਖਾ ਦੇ ਬਾਈ ਯਾਰ। ਇੱਧਰ ਗੁਰਸ਼ਰਨ ਅਤੇ ਬਾਈ ਦਾ ਇਹਦਾ ਕੀ ਨਾਮ? ਬਾਈ ਦਾ ਰਮਨ, ਇਹਦਾ ਕੀ ਨਾਮ? ਸੇਠੀ ਜੱਗੀ, ਬਾਈ ਜੱਗੀ। ਕਿੱਥੋਂ ਆ ਬਾਈ ਜੱਗੀ? ਗੁਰਦਾਸਪੁਰ ਤੋਂ। ਇੱਧਰ ਹੈਗੇ ਨੇ ਬਾਈ ਆਪਣੇ, ਕਿੱਥੋਂ ਆਪਾਂ ਬਾਈ ਤੁਸੀਂ? ਸੰਗਰੂਰ ਤੋਂ। ਤੇ ਇੱਧਰ ਹੁਣ ਮੈਂ ਤੁਹਾਨੂੰ ਨਾ ਫਰੰਟ ਕੈਮਰਾ ਕਰਕੇ ਦਿਖਾਉਂਦਾ ਗਾ, ਇੱਧਰ ਅਸੀਂ ਪਿੰਡ ਪਿੰਡ ਦੀ ਆ ਫਿਰ ਆਪਦੇ। ਲਓ ਜੀ ਫਿਰ ਇੱਧਰ ਹੈਗੇ ਸਾਡੇ ਬਲਜੀਤ ਬਾਈ ਤੇ ਸਾਡਾ ਪਿੰਡ ਤਾਂ ਫਿਰ ਸੇਮ ਹੀ ਆ। ਤੇ ਹੋਰ ਬਾਈ ਦੱਸੋ ਫਿਰ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ? 9 ਸਾਲ ਹੋ ਗਏ। 9 ਸਾਲ ਤੇ ਕਿਵੇਂ ਚੱਲ ਰਿਹਾ ਕੰਮ ਕਾਰ? ਬਹੁਤ ਵਧੀਆ, ਚਲੋ ਵਧੀਆ ਹੀ ਚੱਲਣਾ ਚਾਹੀਦਾ ਹੈਗਾ। ਤੇ ਪਿੰਡ ਤਾਂ ਫਿਰ ਤੁਸੀਂ ਜਾਈ ਇਸ ਦਿਨ ਹੁਣੀ ਜੇ ਆਉਂਦੀ ਹੈ ਯਾਦ? ਯਾਦ ਤਾਂ ਸਹੀ ਗੱਲ ਆ, ਫੈਮਿਲੀ ਹੁੰਦੀ ਆ ਪਿੱਛੇ ਆਪਣੀ, ਯਾਦ ਤਾਂ ਫਿਰ ਆਉਣੀ ਹੈ। ਤੇ ਬਾਕੀ ਅਸੀਂ ਸਾਨੂੰ ਵੀ ਮਲੇਸ਼ੀਆ ਵਧੀਆ ਲੱਗਿਆ, ਪਰ ਸੀਟ ਆ ਸਾਡਾ 2 ਦਿਨਾਂ ਦਾ ਟੂਰ ਤੁਹਾਡੇ ਕੋਲ ਆ ਕੇ ਸਾਨੂੰ ਵੀ ਬਹੁਤ ਵਧੀਆ ਲੱਗਿਆ। ਇਹਨਾਂ ਕੋਲ ਆ ਕੇ ਸਾਹ ਲੱਗਿਆ ਸੀ, 4-5 ਦਿਨ ਪਹਿਲਾਂ ਵੀ ਥਾਈਲੈਂਡ ਲਾਏ, ਸਾਨੂੰ ਰੋਟੀ ਵਧੀਆ ਲੱਗੀ ਨੀ ਕਿਤੇ, ਰੋਟੀ ਤਾਂ ਇੱਥੇ ਆ ਗਈ ਵਧੀਆ ਲੱਗੀ, ਬਾਈ ਵਰਗਿਆਂ ਨੇ ਬਣਾ ਕੇ ਖਵਾਈ ਫਿਰ ਵਧੀਆ ਰੋਟੀ ਸਾਨੂੰ, ਪੂਰੀ ਐਂ ਫੀਲ ਆ ਗਈ ਘਰੇ ਬੈਠੇ ਜਾਵਾ। ਪਰੌਂਠੇ ਤਾਂ ਬਹੁਤ ਵਧੀਆ ਸੀ, ਬਹੁਤ ਵਧੀਆ। ਲਓ ਜੀ ਸਟਾਰਟ ਹੋ ਗਈ ਵੀਡੀਓ ਆਪਣੀ ਫਿਰ, ਤੇ ਆਪਾਂ ਕਿਹੜਾ ਏਅਰ ਗਿਆ ਬਾਈ? ਇਹ ਬ੍ਰਿਕਫੀਲਡ ਬੱਸ ਦਾ ਆਪਣਾ ਲਿਟਲ ਇੰਡੀਆ, ਮਲੇਸ਼ੀਆ ਦਾ ਲਿਟਲ ਇੰਡੀਆ। ਲਿਟਲ ਲਿਟਲ ਇੰਡੀਆ, ਲਿਟਲ ਇੰਡੀਆ। ਬਾਈ ਕਹਿ ਰਿਹਾ ਕਿ ਇਹ ਬ੍ਰਿਕਫੀਲਡ ਬੱਸ ਦਾ ਲਿਟਲ ਇੰਡੀਆ। ਤੇ ਇੱਥੇ ਰਾਤ ਨੂੰ ਰੌਣਕਾਂ ਜ਼ਿਆਦਾ ਲੱਗਦੀਆਂ ਹਨਾ ਬਾਈ? ਰਾਤ ਨੂੰ ਰੌਣਕਾਂ ਜ਼ਿਆਦਾ ਲੱਗਦੀਆਂ ਇੱਥੇ, ਸਾਰੀਆਂ ਇੰਡੀਅਨ ਦੁਕਾਨਾਂ ਨੇ ਸਾਥ ਇੱਥੇ, ਸਾਰੀਆਂ ਇੰਡੀਅਨ ਦੁਕਾਨਾਂ ਇੱਕ ਤਾਂ, ਤੇ ਬਹੁਤ ਹੀ ਸੋਹਣਾ ਏਰੀਆ ਹੈਗਾ ਦੇਖ ਸਕਦੇ ਹੋ ਤੁਸੀਂ। ਹੈਲੋ ਜੀ, ਹੈਲੋ, ਸਾਡੇ ਖੜੇ ਆ ਇੰਡੀਅਨ ਭਰਾ। ਹਾਂ ਬਾਈ, ਆ ਹੈਗਾ ਬ੍ਰੇਕ ਫੀਲਡ ਵਿੱਚ ਰਾਜਾ ਜੀ ਸਿਲਕ ਪੈਲਸ, ਤੇ ਇੱਧਰ ਆਪਾਂ ਜਾਈ ਜਾਂਦੇ ਹਾਂ। ਇੱਧਰ ਹੈਗਾ ਐਸ ਟੀ ਲੌਂਡਰੀ ਮੋਹਾਣਾ, ਮਿੰਨੀ ਮਾਰਕੀਟ, ਏਜੰਸੀ ਨੋਵਰ ਸਪੋਰਟਸ ਟੂਰ, ਤੇ ਕਾਫੀ ਕੁਛ ਆ ਇਸ ਏਰੀਏ 'ਚ। ਕਹਿੰਦੇ ਇੰਡੀਅਨ ਦੁਕਾਨਾਂ ਜ਼ਿਆਦਾ ਆਈਆਂ, ਬਾਈ ਵਰਗਿਆਂ ਨੇ ਦੱਸਿਆ ਸਾਨੂੰ, ਨਾਲ ਹੀ ਬਾਈ ਵਰਗੇ ਇੰਡੀਅਨ ਭਰਾਈ ਆ। ਉਹ ਦੇਖੋ ਸਾਹਮਣੇ ਖੜੇ ਆ, ਜੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਕਹਿੰਦੇ ਰਾਤ ਨੂੰ ਰੌਣਕਾਂ ਬਹੁਤ ਲੱਗਦੀਆਂ ਇਸ ਏਰੀਏ 'ਚ, ਕਿਉਂਕਿ ਰਾਤ ਨੂੰ ਨਾ ਚਮਕਦਾ ਇਹ ਏਰੀਆ ਸਾਰਾ, ਲਾਈਟਾਂ ਤਰ੍ਹਾਂ ਤਰ੍ਹਾਂ ਦੀਆਂ ਲੱਗੀਆਂ ਇੱਥੇ। ਤੇ ਅਸੀਂ ਬਾਈ ਵਰਗਿਆਂ ਕੋਲ ਖਾਧੇ ਫਿਰ ਅੱਜ ਪਰੌਂਠੇ, ਮੈਂ ਕਹਿੰਦਾ ਕਮਾਲ ਹੀ ਆ, ਇੰਡੀਆ ਦੀ ਯਾਦ ਆ ਗਈ ਘਰ ਦੀ ਰੋਟੀ ਦੀ।
ਬਹੁਤ ਵਧੀਆ ਏਰੀਆ, ਬਹੁਤ ਵਧੀਆ ਲੱਗ ਰਿਹਾ ਸਾਨੂੰ। ਹੁਣ ਆਪਾਂ ਪਹੁੰਚ ਗਏ ਹਾਂ, ਇਹਨਾਂ ਦੀ ਇੱਕ ਮਾਰਕੀਟ ਆ। ਇੱਥੇ ਨਾ ਬਹੁਤ ਜ਼ਿਆਦਾਤਰ ਗੋਲਡਨ ਦੀਆਂ ਦੁਕਾਨਾਂ ਹਨ, ਤੁਸੀਂ ਦੇਖ ਸਕਦੇ ਹੋ। ਗੋਲਡ ਦੀਆਂ ਸਾਰੀਆਂ ਇੱਥੇ ਗੋਲਡ ਕੀ ਮਾਰਕੀਟ ਦਾ ਨਾਂ ਕੀ ਇਹ? ਜ਼ਿਆਦਾਤਰ ਗੋਲਡਨ ਦੀਆਂ ਦੁਕਾਨਾਂ ਹੀ ਇਸ ਮਾਰਕੀਟ 'ਚ, ਅਤੇ ਬਹੁਤ ਜ਼ਿਆਦਾ ਰਸ਼ ਰਹਿੰਦਾ ਇੱਥੇ, ਦੇਖ ਸਕਦੇ ਹੋ ਤੁਸੀਂ। ਇੱਧਰ ਦੇਖੋ, ਆਹ ਆਪਣੇ ਯਾਰ ਆ ਇੰਡੀਅਨ ਵਾਲੇ, ਇੱਥੇ ਵਰਕਰ ਕਰਦੇ ਆ, ਮਤਲਬ ਕਿ ਮਲੇਸ਼ੀਆ ਦੇ ਪੀ ਆਰ ਆ। ਅਤੇ ਵੈਸਟਰਨ ਯੂਨੀਅਨ ਮਨੀ ਟ੍ਰਾਂਸ, ਅਤੇ ਬਹੁਤ ਮਤਲਬ ਕਿ ਆਪਣੇ ਇੰਡੀਆ ਦੀਆਂ ਦੁਕਾਨਾਂ ਵੀ ਬਹੁਤ ਜ਼ਿਆਦਾ, ਇੰਡੀਆ ਕਲਚਰ ਇੱਥੇ ਜ਼ਿਆਦਾਤਰ ਦੇਖਣ ਨੂੰ ਮਿਲਿਆ ਮਲੇਸ਼ੀਆ ਦੇ ਵਿੱਚ, ਬਹੁਤ ਹੀ ਜ਼ਿਆਦਾ, ਬਹੁਤ ਹੀ ਵਧੀਆ ਮਾਹੌਲ ਆ। ਸਾਹਮਣੇ ਹੁਣ ਮੈਨੂੰ ਭਾਸ਼ਾ ਸਮਝ ਆਉਣੀ, ਡਿਪਾਰਟਮੈਂਟ ਸਟੋਰ ਆ, ਡਿਪਾਰਟਮੈਂਟ ਸਟੋਰ। ਇੱਥੇ ਦੇਖੋ ਦੁਬਈ, ਦੁਬਈ ਜਵੈਲਰਸ, ਇਹ ਆ ਦੁਬਈ ਜਵੈਲਰਸ, ਵੀਜੇ ਗੋਲਡ ਡਾਇਮੰਡ, ਬਹੁਤ ਜ਼ਿਆਦਾ, ਬਹੁਤ ਇੱਥੇ ਸਾਰੀਆਂ ਗੋਲਡ ਦੀਆਂ ਹੀ ਆ। ਲਓ ਜੀ ਲਓ, ਹੁਣ ਅਸੀਂ ਤੁਰੇ ਜਾ ਰਹੇ ਹਾਂ, ਸਾਡੀ ਗੱਡੀ ਸਾਹਮਣੇ ਖੜੀ ਹੈ ਲੱਗਦਾ। ਚਲੋ ਫਿਰ ਅਸੀਂ ਕਰਦੇ ਹਾਂ ਤੁਹਾਡੇ ਨਾਲ, ਹੁਣ ਅਸੀਂ ਗੱਡੀ 'ਚ ਬੈਠਣ ਲੱਗੇ ਹਾਂ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ KFCC ਟਾਵਰ ਦੇਖਣ, ਬਹੁਤ ਹੀ ਵਧੀਆ। ਅਤੇ ਆ ਜਾਓ ਸਾਰੇ, ਚਲਾ ਲਿਓ ਬਈ ਯਾਰ। ਇਹ ਕਿਹੜਾ ਇਲਾਕਾ ਵੱਜਦਾ ਜੀ? ਕੇਲ, ਕੇਲ ਮੇਨ ਸ਼ਹਿਰ ਹੈ। ਅੱਛਾ, ਇਹ ਟਾਵਰ ਵੀ ਕੇਲ ਟਾਵਰ ਵੱਜਦੇ? ਟਵਿਨ ਟਾਵਰ ਭਾਈ ਬਹੁਤ ਆ। ਦੇਖੋ ਬਹੁਤ ਉੱਚੇ ਆ ਯਾਰ, ਬਹੁਤ ਉੱਚੇ ਆ ਯਾਰ ਟਾਵਰ, ਮਜ਼ਾ ਬਹੁਤ ਆ ਰਿਹਾ ਬਈ। ਮਲੇਸ਼ੀਆ ਯਾਰ ਵਾਕਈ ਸੁੰਦਰ ਆ, ਬਹੁਤ ਦੇਸ਼, ਬਹੁਤ ਹੀ ਜ਼ਿਆਦਾ। ਹੁਣ ਅਸੀਂ ਚੱਲ ਪਏ ਹਾਂ, ਐਂਟਰ ਹੋ ਚੁੱਕੇ ਹਾਂ, ਅਤੇ ਬਹੁਤ ਹੀ ਨਜ਼ਦੀਕ ਪਹੁੰਚਣ ਵਾਲੇ ਹਾਂ। ਬਹੁਤ ਸੈਲਾਨੀ ਹੁੰਦੇ ਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਦੇਖ ਸਕਦੇ ਹੋ ਇੱਥੇ ਬਣਿਆ ਭਾਰੇ। ਨਹੀਂ ਮੈਂ ਕੈਮਰਾ ਫਰੰਟ ਨਹੀਂ ਕੀਤਾ। ਲੈ ਯਾਰ ਖਿੱਚਦੇ ਫੋਟੋ, ਖਿੱਚਦੇ ਇਹਨਾਂ ਦੀ।
ਜੀ ਯਾਰ ਦਿਖਾ ਜੀ ਯਾਰ ਕੀ ਬਨਾਨਾ ਕਿਤੇ ਫਰਾਈ ਨਾ ਯਾਰ ਕੇਲੇ ਫਰਾਈ ਕਰਕੇ ਬਣਾਉਂਦੇ ਸੀ ਅਸੀਂ ਤਾਂ ਹੋਰ ਹੀ ਕੀ ਸਮਝੀ ਗਏ ਕੇਲੇ ਫਰਾਈ ਕੀਤੇ ਆ ਕੇਲੇ ਖਾਣਾ ਟਰਾਈ ਕਰ ਲੈਂਦੇ ਅੱਜ ਕੇਲੇ ਫਰਾਈ ਖਾ ਕੇ ਦੇਖੋ ਟੇਸਟ ਕਿੰਨੀ ਥੈਂਕ ਯੂ ਬਹੁਤ ਬਹੁਤ ਉੱਚੇ ਹਨਾ ਬਈ ਇਹ ਟਾਵਰ ਇਹ ਤੋਂ ਵੱਡਾ ਤਾਂ ਉਹ ਸੀ ਆਪਣਾ ਕਿਹੜਾ ਨਵਾਂ ਬਣਾਇਆ ਇਹਨਾਂ ਨੇ ਇੱਥੇ ਹੁਣ ਬਣਿਆ ਓਏ ਆ ਖਾਓ ਓਏ ਤੁਸੀਂ ਆਪਣੇ ਚਲੋ ਇਹਦਾ ਖਬਰ ਖਾਓ ਟੇਸਟ ਕਰੋ ਇਹਦਾ ਖਾਣੇ ਹੀ ਆ ਦਵਾਈ ਵਾਲੀ ਜਿਹੜੀ ਉਹ ਬਈ ਬਹੁਤ ਸਵਾਦ ਆ ਪਹਿਲੀ ਵਾਰ ਟਰਾਈ ਕੀਤੇ ਆਪਾਂ ਤਾਂ ਹੋਰ ਹੀ ਕੋਈ ਸਮਝ ਹੀ ਗਏ ਦੇਖੇ ਤਾਂ ਬਹੁਤ ਸੀ ਰਸਤੇ 'ਚ ਪਰ ਪਤਾ ਨਹੀਂ ਸੀ ਹਾਂ ਭਾਈ ਨਹੀਂ ਬਸ ਹਾਲੇ ਸਾਨੂੰ ਤਾਂ ਫਿਰ ਸਾਡੇ ਭਰਾਵਾਂ ਨੇ ਕਾਰ 'ਚ ਹੀ ਗੇੜੀਆਂ ਲਵਾਂਗਾ ਕਿਉਂਕਿ ਤੁਹਾਨੂੰ ਪਤਾ ਜਦੋਂ ਪਿੰਡ ਵਾਲੇ ਹੋਣ ਫਿਰ ਕਾਰ 'ਚ ਹੀ ਗੇੜੀਆਂ ਲਾਉਂਦੇ ਉੱਥੇ ਵਰਕ ਪਰਮਿਟ 'ਤੇ ਹੈ ਨਾ ਅਤੇ ਕਾਰ 'ਚ ਹੀ ਘੁੰਮਣ ਦਾ ਫਾਇਦਾ ਹੁੰਦਾ ਕਿਉਂਕਿ ਤੁਰ ਕੇ ਤਾਂ ਇੰਨਾ ਜਾਇਆ ਨਹੀਂ ਜਾਂਦਾ ਗਰਮੀ ਬਹੁਤ ਜ਼ਿਆਦਾ ਹੁੰਦੀ ਅਸੀਂ ਪਹਿਲਾਂ ਉਹਨਾਂ ਕੋਲ ਤੁਰ ਕੇ ਸਾਨੂੰ ਪਤਾ ਨਹੀਂ ਸੀ ਫਿਰ ਅਸੀਂ ਟ੍ਰੇਨ ਵੀ ਚੜ੍ਹੇ ਪਰ ਹੁਣ ਸਾਨੂੰ ਸਾਰਾ ਬਾਈਆਂ ਨੇ ਘੁੰਮਾਤਾ ਦੇਖੋ ਇੱਧਰ ਬਿਲਡਿੰਗਾਂ ਫਿਰ ਅਸੀਂ ਕਾਰ 'ਚ ਘੁੰਮੇ ਬਹੁਤ ਮਜ਼ਾ ਲਿਆ ਵੀ ਬਹੁਤ ਮਜ਼ਾ ਉੱਥੇ ਹੋਣਾ ਬੰਦਾ ਬਹੁਤ ਜ਼ਰੂਰੀ ਆ ਇੱਕ ਅੱਧਾ ਤਾਂ ਜ਼ਿਆਦਾ ਬੈਟਰ ਵਧੀਆ ਮਜ਼ਾ ਹੁੰਦਾ ਗਾ ਕਿਉਂਕਿ ਥੋੜ੍ਹਾ ਐਂ ਹੁੰਦਾ ਕਿ ਉਹਨਾਂ ਨੂੰ ਪਤਾ ਹੁੰਦਾ ਉਹ ਘੁੰਮਾ ਦਿੰਦੇ ਆ ਵਧੀਆ ਜਗ੍ਹਾ ਤੁਸੀਂ ਦੇਖਣਾ ਹੀ ਹੋਣਗੇ ਸਾਰਾ ਕੁਛ ਘੁੰਮੇ ਹਾਂ ਅਸੀਂ ਅਤੇ ਬਹੁਤ ਵਧੀਆ ਲੱਗਿਆ ਸਾਨੂੰ ਅਤੇ ਹੁਣ ਬਸ ਸਾਡੀ ਵਾਪਸੀ ਸਾਨੂੰ ਹੋਟਲ 'ਚ ਛੱਡਣ ਜਾ ਰਹੇ ਹੈਗੇ ਅਤੇ ਹੋਟਲ ਛੱਡ ਕੇ ਫਿਰ ਸਾਡੀ ਮੋਰਨਿੰਗ ਫਲੈਟ ਆ ਇੰਡੀਆ ਨੂੰ ਅਤੇ ਬਹੁਤ ਹੀ ਵਧੀਆ ਲੱਗਿਆ ਬਾਕੀ ਸਾਰਿਆਂ ਨੂੰ ਕਹਿਣਾ ਮੈਂ ਜ਼ਰੂਰ ਆਓ ਇੱਕ ਵਾਰੀ ਮਲੇਸ਼ੀਆ ਥਾਈਲੈਂਡ ਅਤੇ ਗੁੱਡ ਲੱਕ ਸਾਰਿਆਂ ਨੂੰ ਥੈਂਕ ਯੂ ਸੋ ਮੱਚ